Raja Nasir Abbas. في هذه الساعة وفي كل ساعة من ساعة ليل النهار ولي وحافظ وقائد ومناصر ودليل من النقطات اسكن وارزقا تؤنبت ومتعه فيها طويلا رب محمد وآل محمد نعرہ تکبیر نعرہ رسالت واجب سمجھ کے حق قرآن کر کے کل ایمان نعرہ حیدری حسینیت یزیدیت اہل بیت دشمن تلانت بطول دشمن تلانت بابا دے بلند صلوات ماشاء اللہ لا حول ولا قوة الا باللہ العلی العظیم أعوذ بالله من الشيطان الرجيم بسم الله الرحمن الرحيم قرآن ابتداء صلوات الحمد لله الذي نبرا قلوبنا بمساء بالحسن مظلوم دی ذات بلند صلوا والصلاة والسلام علی من کان نبی آدم بین الماء والطین صلوا سید العربی والعجم کی المدنی کیل فی شانہ و ما ارسلناک الا رحمت للعالمین دیر سارے بیٹھے نبی دی ذات اچھی صلوات صاحب تا جبل میرا جبل برا کمال علم اسمہ منبر مقدس مرفوع منقوش فی اللہ والکلم احمد المصطفی بلند صلوات زینت المسجد والمنبر فاتل حد والبدر والہنین حبیر العلم ابی الحسن والحسین سید الاولیاء امام الہدا امیر المومنین نجف والد ذات بلند صلوات وعلى سيدة الجليلة المقدومة جتنے سید تشریف فرماؤ میں کنی دب پتران جد محمد دی جڑ گئی مظلوم اجانا ہن ہٹیاں کل فوج تے کربل دی دوڑ اڑا کے حسین دی مارا دیو اے جدہ جائن کربلا دے میدان چھو ملک پر
سید بابا حبیب شاہ جی سمجھا کے بیان کرنا چاہنا پہلے بندے تو لے کے آخری بندے تک جتنے سید بیٹھے دربار سجیو پیر گیو شاہ جی بغیر تینوں بیٹھ دے دے قاتل رستے پے زینب دے بہتر شہدا دے قاتل رس رس نام لے دے کرسی تے بہانا لے دی دی پئیے نسل مقام پیر مہدی شاہ جی والے قیدی کون ہے جڑا رات کھڑا رہندا بے غیرت ہسیا ہے ادے نہیں سناتا ہے حسین دی پگ دا وارث تاں دیکھیا دے جنو لٹ مارن والا حسین دی پگ دا وارث بچیا کیویں حرامی حاصل کے کھڑا دے اجنا ہے نہ ہٹیاں کول فوج تے کربل دی سالم کا مڑتی تے او میں گیا ہم فوج للا کے میں تم خاص کے لیا آئے ہو بین گئی آئی ہو تب حسین دی مارا دیو ہے ملا پھریا کا حرامی ملا ماں بھی پرس بھائی جان میری نوکری ہے شام ملا پھریا کا دیتے حسین دے پتار کمارن کیت او میں گیا ہم فوج رلا کے میں تم خاص کے زینب آئے لائے گئی آئی وہ تیر سجا حسین دی ماں ارے ترازی میں لکھ میری آقا میں ہزار میری آقا جانا ہے نہ ہٹیاں کول فوج تے کربل دی دھوڑ بڑا کے سارا مل فوجیاں جشن ملائے اکبر دیلا حسد کے کھڑا دیتے حسین دین سال مکامر کیت او میں گیا ہم فوج رلا کے میں تو خاص کے زینا حسین دی ماں تلے پرس قبول کرے سونی عبادت کیتی نے شام ہو گئی بازار کا ایک جملہ جن زین کربلا چوڑے میں اونٹیاں سید بانی ہیں سادات کو معافی مانگ کے زوار لیا کا تو سین سمند وانا بہت بڑا مصائب خان ہے میں اجا شروع نہیں کی تھی میں کو آکھا نے پتر حوصلے نال پڑے اور یہ بہت بڑا مصائب خان ہے سین دی اس تے وکھری عطا ہے جویں الہام احوال دے لفظ اے پڑھ دین ان کوئی نہیں پڑھدا تے ایک احوال میرے ذہن وچ آئے دعا کر سو سویر دی مجلس میں سندا رہیا سکے سکے ڈاڈھی گرمی آئی تو مٹی تے بہ کے مکانا دیندے رہو لیکن کسر القائم چاون والا کوئی سنی تے بہ میں سیا سادات معافی مانگ کے اج دی اس مجلس وچ بابا ذریعت عمران شرازی جس کا بانی بنے ہیں اے ذہن وچ رکھ کے بوائے جو اتھے اج 72 جنا لے
ਪਿਓ ਕੋ ਨਸੀਬ ਹੋਵੋ, ਹੁਸੈਨ ਦੀ ਮਾਂ ਤੁਹਾਡੇ ਤਰ੍ਹਾਂ ਦੀ ਹੋਵੇ, ਮਾਂ ਪਿਓ ਕੋ ਨਸੀਬ ਹੋਵੋ। ਬਾਬਾ ਵੀਰ ਸ਼ਾਹ, ਅੱਲਾ ਕਰੇ ਮੈਂ ਸਮਝਾ ਲਵਾਂ, ਹੋ ਗਈ ਜੀ ਮੇਰੇ ਹਿੱਸੇ ਦੀ ਮੁਕਾਨ ਖੈਰਾਤ, ਜਿਹੜਾ ਮੇਰਾ ਹਿੱਸਾ ਹੀ ਮੇਰੇ ਕੋ ਮਿਲ ਗਏ। ਹਰ ਅਜ਼ਾਦਾਰ ਜਵਾਨ ਮਾਤਮੀ ਤੇ ਮੈਂ ਰਾਜ਼ੀ ਹਾਂ, ਪਰਦੇ ਚਾਹੀ ਹੋਈ ਰਾਜ਼ੀ ਬਣੇ, ਜਿਹੜੀ ਜਨਾਜ਼ੇ 'ਚ ਮੌਜੂਦ ਹੈ, ਇਹ ਜ਼ਹਿਨ 'ਚ ਤੁਹਾਡੇ ਗੱਲ ਹੋਣੀ ਚਾਹੀਦੀ ਹੈ। ਕਰਬਲਾ ਵਿੱਚ ਇਹ ਜਿਹੜੀਆਂ 72 ਲਾਸ਼ਾਂ ਹਨ, ਅੱਜ ਤਾਂ ਤਾਬੂਤ ਬਣੇ ਹੋਏ, ਕਫਨ ਮਿਲੇ ਹੋਏ। ਸੁਲਤਾਨ ਪਿਓ ਦਾ ਪੁੱਤਰ ਫਿਰ ਗਈ ਔਰ ਸ਼ਾਹ ਜੀ, ਬੇਕਫਨ ਲਾਸ਼ਾਂ ਬਗੈਰ ਸਰ ਦੇ ਜ਼ੈਨਬ ਦੇ ਹੱਥ ਬੱਧੇ ਹੋਏ। ਬਿਰਾ ਦੇ ਕਾਤਲ ਨੌਕਰੀਆ ਦੀ ਜਦ ਤੇਰੀ ਇਜਾਜ਼ਤ ਹੋਵੇ ਮੈਂ ਇੱਕ ਇੱਕ ਵੈਣ ਕਰ ਲਵਾਂ। ਹੁਸੈਨ ਦੀ ਮਾਂ ਤੁਹਾਡੇ ਤਰਾਜ਼ੀ ਹੋਵੇ, ਇਨ ਗੁਜ਼ਰੀ ਹੈ ਮੇਰੀ ਸੈਨ ਜਿਵੇਂ ਰਿਸ਼ਤਾ ਹੀ ਕੋਏ ਨਾ। ਮੈਂ ਦੱਸਣਾ ਤੁਸਾਂ ਤਾਂ ਅੱਜ ਕਸਰ ਕੈਮ ਵਿੱਚ ਪੈ ਕੇ ਆਖਰੀ ਮੁਕਾਨ 72 ਸ਼ਹਦਾ ਦਾ ਮਾਤਮ ਕਰਨਾ। ਮੈਂ ਬਾਬਾ ਮਹਿਦੀ ਸ਼ਾਹ ਜੀ, ਮੈਂ ਦੱਸਣਾ ਚਾਹੁੰਦਾ ਜਿਹੜੀ ਚੁੱਪ ਕਰਕੇ ਲਾਸ਼ਾਂ ਨਾਲ ਗੁਜ਼ਰੀ ਕਿੱਥਾਂ ਰੋਣੀ ਹੈ। 36 ਹਿਜਰੀ ਦੀ ਜਦੋਂ ਕੂਫੇ ਆਈ ਆਈ, 4000 ਸ਼ਾਗਿਰਦਾਂ ਵਿੱਚੋਂ ਇੱਕ ਸ਼ਾਗਿਰਦ ਦਾ ਨਾਂ ਸ਼ਰੀਨ ਆਈ। ਇਸ ਦੀ ਸ਼ਾਦੀ ਮੇਰੀ ਸੈਣ ਆਪਣੇ ਘਰੋਂ ਕੀਤੀ, ਚੁੱਕੇ ਜ਼ਾਕਰੀਨ ਦੇ ਰਹੇ, ਵਕਤ ਨਹੀਂ ਜੋ ਮੈਂ ਵਜ਼ਾਹਤ ਨਾਲ ਪੜ੍ਹਾਂ। ਸੈਣ ਇੱਕ ਫਰਮਾਇਆ ਜਿਹੜੇ ਰੁਖਸਤ ਹੋਈ ਆਈ, ਬਈ ਮੈਂ ਤੇਰੇ ਘਰ ਅਕਬਰ ਦੀ ਬਰਾਤ ਲਾਇਆ ਸਾਂ। ਬਰਾਤ ਇੰਜ ਨਹੀਂ ਜਿਵੇਂ ਤੁਸਾਂ ਸਨ ਜਵਾਨਾਂ ਦੀਆਂ ਜੰਨੂ ਚੜੇ ਨੇ, ਅਕਬਰ ਦੀ ਬਰਾਤ ਅਜੀਬ ਰੰਗ ਦੀ ਬਰਾਤ ਆਈ, ਬਰਾਤੀਆਂ ਦੇ ਸਾਹਮਣੇ ਵੱਧ ਦੜ ਕਰਬਲਾ। ਔਰ 36 ਸ਼ਹਿਰਾਂ 'ਚ ਇੱਕ ਸ਼ਹਿਰ ਮੂਸੇ ਲਾਈ ਮੈਂ ਜਾਂ, ਜਿਹਦੇ 'ਚ ਉਦੈਰ ਅਤੇ ਸ਼ਰੀਨ ਵਸਦੇ ਪਏ ਹਨ। ਬਸ ਮੇਰੇ ਲਫਜ਼ਾਂ ਕੋ ਹੁਣ ਜਗ੍ਹਾ ਹੀ ਚਲੇ ਸੁਣਾ, ਹਰ ਅੱਖ ਬਸ ਜ਼ਰੂਰ ਕਰਸੀ। ਪਰਦੇ 'ਚ ਆਈਆਂ ਹੋਈਆਂ ਮਾਵਾਂ ਬਹਿਣਾਂ ਸੈਯਦਾਂ ਦੀਆਂ ਮੁਕਾਨ ਪਰ ਏਸ਼ੀਆ ਦੀ, ਹਰ ਸ਼ਹਿਰ 'ਚੋਂ ਗੁਜ਼ਰਦੀ ਰਹੀ ਬਰਾਤ। ਬਰਾਤ ਦਾ ਲਫਜ਼ ਮੈਂ ਖੜਾ ਦਾਂ ਜੋ ਸੈਯਦ ਮੌਜੂਦ ਹਨ, ਅਤੇ ਕੈਦ ਆਈ ਅਲੀ ਦੀ ਧੀ, ਬਾਰ ਬਾਰ ਕੈਦੀ ਛੱਡਣ ਨਾਲੋਂ ਬਿਹਤਰ ਜੇ ਮੈਂ ਲਫਜ਼ ਬਰਾਤ ਦਾ ਇਸਤੇਮਾਲ ਕਰਾਂ। ਬੱਧੇ ਹੋਏ ਹੱਥ ਸਰ ਮੇਰਿਆਂ 'ਤੇ ਸਵਾਰ, ਬਾਬਾ ਮਰਹੂਮ ਜ਼ਾਕਰੀ ਦਾ ਬਾਬਾ ਮਾਲਿਕ ਉਹਨਾਂ ਦੇ ਦਰਜਾਤ ਬੁਲੰਦ ਕਰੇ, ਹਾਜੀ ਆਸ਼ਿਕ ਹੁਸੈਨ ਕਿਆਮਤ, ਆਪਣੀ ਜ਼ਾਕਰੀ ਦਾ ਮੁਕੰਮਲ ਇੱਕ ਬਾਬ ਆਏ, ਉਹ ਪੜ੍ਹਦੇ ਆਏ ਵੀ ਹਰ ਐਲਾਨ ਹਰ ਸ਼ਹਿਰ 'ਚ ਪਹਿਲੇ ਐਲਾਨ ਹੋਵੇ, ਮਰਦ ਗਲੀਆਂ 'ਚ ਆਵੇ, ਔਰਤਾਂ ਮਕਾਨਾਂ ਦੀਆਂ ਛੱਤਾਂ 'ਤੇ, ਸਾਡੇ ਬਾਦਸ਼ਾਹ ਨਾਲ ਇੱਕ ਬਾਗੀ ਜੰਗ ਕੀਤੀ, ਬਾਗੀ ਮਾਰਾ ਗਿਆ, ਉਹਦੀ ਭੈਣ ਕਹਿ ਜਿਹੜਾ ਤਮਾਸ਼ਾ ਬਣੇ ਸੀ, ਸ਼ਦ ਅਮੀਰ ਉਸ ਨੂੰ ਇਨਾਮ ਦੇ ਸੀ, ਜਿਹੜੇ 1400 ਸਾਲ ਬਾਅਦ ਮੇਰੇ ਸਾਹਮਣੇ ਮੌਲਾ ਹੁਸੈਨ ਬਾਦਸ਼ਾਹ ਦੇ ਨੌਕਰ ਮਜਲਸ 'ਚ ਬੈਠੇ ਹੋ, ਹੁਣ ਬੇਨਿਆਜ਼ੀ ਨਾ ਕਰਾਏ, ਇਹ ਜ਼ਹਿਨ 'ਚ ਰੱਖ ਕੇ ਬਵਾਏ, ਹੋ ਸਕਦਾ ਮਤਲਬ ਸਾਡੇ ਪਾਸੇ ਨਾਲ ਸਜਾਦ ਰੱਤ ਬੈਠਾ। ਇਹ ਮੇਰਾ ਅਕੀਦਾ ਮਰਦਾ ਸਜਾਦ ਆ ਬੰਦਾ, ਪਰਦੇਦਾਰਾਂ 'ਚ ਆ ਬੰਦੀ ਆਲੀਆ, ਨਾਲ ਆਉਂਦੀ ਹੈ 4 ਸਾਲ ਦੀ ਮਾਸੂਮਾ ਮਾਂ ਹੁਸੈਨ ਦੀ, ਤੁਹਾਡੇ ਦਰਾਜ਼ੀ ਹੋਵੇ। ਮੂਸਲ ਸ਼ਹਿਰ 'ਚ ਉਜ਼ੈਰ ਦੇ ਘਰ ਬਰਾਤ ਦਾ ਮੁਕੰਮਲ ਇੰਤਜ਼ਾਮ ਹੈ, ਜਾਂ ਐਲਾਨ ਹੋਏ ਮਰਦ ਗਲੀਆਂ 'ਚ ਆਵੇ, ਔਰਤਾਂ ਮਕਾਨਾਂ ਦੀਆਂ ਛੱਤਾਂ 'ਤੇ ਚੜ੍ਹੇ, ਬਾਗੀ ਦੀ ਭੈਣ ਮੂਸਲ ਦੇ ਬਾਗਵਾਨ ਗਈ, ਮੁਕੰਮਲ ਇੰਤਜ਼ਾਮ ਹੈ ਅਕਬਰ ਦੀ ਬਰਾਤ ਦਾ। ਐਲਾਨ ਸੁਣਸ ਤੁਹਾਡੀ ਅੱਖਾਂ 'ਚ ਆਸੂ ਆ ਗਏ, ਪਹਿਲਾਂ ਤਲੋਂ ਜ਼ਮੀਨ ਨਿਕਲੀ ਅਸ, ਉਜ਼ੈਰ ਦੌੜੇ ਅਤੇ ਸ਼ਾਮ ਵਾਲਾ ਜਦੋਂ ਲੁੱਟੇ ਕਹਿ ਸ਼ਰੀਫ ਲੁੱਟੇ, ਐਲਾਨ ਜੋ ਹੈ ਬਿਰਾ ਮਾਰਾ ਗਿਆ ਅਤੇ ਭੈਣ ਕਹਿੰਦੇ ਦੇਖ ਤਾਂ ਆਵਾਂ ਜੇ ਭੈਣ ਬਿਰਾ ਦੀ ਮੁਹੱਬਤ ਦੇ ਜ਼ੇਵਰ ਪਏ ਨੂੰ ਕੁਛ ਸੋਹਣੇ ਲੱਗੇ। ਇਮਾਮ ਜ਼ਮਾਨਾ ਦੇ ਘਰ 'ਚ ਮਿੱਟੀ ਦੇ ਪਾਏ ਫਿਰ ਰੋਣ ਵਾਲੇ ਅਜ਼ਾਦਾਰ, ਬਾਬਾ ਵੀਰ ਸ਼ਾਹ ਜੀ ਆਏ ਬਾਜ਼ਾਰ 'ਚ, ਹਾਈ ਅਕਬਰ ਦੀ ਬਰਾਤ ਪਹਿਚਾਣ ਨਿਸ਼ਾਈ, ਇਬਰਤ ਦੀ ਅੰਗਲ ਭਾਈ ਜਨ ਮੂੰਹ 'ਚ ਪਾਈ, ਸਾਂਗਤ ਸਾਰੇ ਪਹਿਲਾ ਸਰ ਹੁਸੈਨ ਦਾ ਜਿਹੜਾ ਕੁਰਾਨ ਪੜ੍ਹਦਾ। ਬਾਬਾ ਸਾਦਿਕ ਸ਼ਾਹ ਜੀ ਨੇ ਹੱਥ ਪਾਏ ਸਾਂਗ ਨੂੰ ਹਲਾਂ ਵਾਲੀ ਦਰਸ, ਅਦਰ ਨੇਜ਼ ਅਤੇ ਕੁਰਾਨ ਜਾਂ ਨਬੀ ਪੜ੍ਹਦਾ ਜਾਂ ਇਮਾਮ ਪੜ੍ਹਦਾ, ਨਾ ਮਕਤਲੇ 'ਚ ਵੰਨੇ ਆ ਨਾ ਤਾਂ ਕੋਈ ਸਾਂਗ ਅਤੇ ਚਾੜੇ ਨਾਲ,
ਦੂਜਾ ਸਰ ਜਿਤਨੇ ਜਵਾਨ ਅਲੀ ਅਕਬਰ ਦੇ ਮਾਤਮੀ ਆਏ ਬੈਠੇ ਹੋ ਤੁਹਾਡੇ ਹਿੱਸੇ ਦਾ ਦੂਜਾ ਸਰ ਡਿੱਠਾ ਜਿਹਦੀ ਤਾਜ਼ੀ ਮਸ ਪਈ ਲਾਂਦੀ ਆਈ ਅਕਬਰ ਦਾ ਸਾਰੇ ਪਰਦੇ ਚਾਈ ਹੋਈਆਂ ਮਾਵਾਂ ਬਹਿਣਾ ਸਹੀ ਆਜ਼ਾਦੀਆਂ ਜਿਵੇਂ ਅਕਬਰ ਦੇ ਸਰ ਤੋਂ ਵੇਖ ਕੇ ਆਦਾ ਮਸ ਸੋਹਣੀ ਲੱਥੀ ਹੈ ਸ਼ਾਲਾ ਇਹਦੇ ਲਾਹਣ ਤੋਂ ਪਹਿਲੇ ਇਹਦੀ ਮਾਂ ਮਰ ਗਈ ਹੋਵੇ ਅਕਬਰ ਦੀ ਮਾਂ ਮੈਂ ਤਾਂ ਪੁੱਤਰ ਦੇ ਕਾਤਲ ਨੂੰ ਹੱਸਦਾ ਨਹੀਂ ਦੇਖਦੀ ਹਾਂ ਆਖਰੀ ਜੁਮਲਿਆਂ ਦੇ ਬਾਅਦ ਵਹਿਣ ਜਾਂਦੀ ਔਲਾਦ ਕੋਈ ਨਹੀਂ ਉਹ ਬੰਦਾ ਝੋਲੀ ਫੈਲਾਉਂਦਾ ਸੀ ਆਖਰੀ ਸ਼ਬਦ ਠੱਸ ਡਿੰਗਰੇ ਵਾਲਨ ਗੱਲ ਚ ਖੂਨ ਹੈ ਮੂੰਹ ਚ ਮਾਂ ਦਾ ਦੁੱਧ ਬਾਬੁਲ ਹਵਾਏ ਜਲੀ ਅਸਗਰ ਦਾ ਸਰ ਆਈ ਅੱਛਾ 71 ਸਰ ਦੇ ਦਾਏ ਆਪਣੇ ਆਪ ਨੂੰ ਆਦਾ ਹੋਏ ਜਰਨੈਲ ਨਗਰ ਦੇ ਲੜਿਆ ਉਸੀ ਕਿਨਾਂ ਨੂੰ ਮਾਰਿਆ ਉਸ ਫੌਜ ਜ਼ਿਆਦਾ ਹੋ ਗਈ ਉਸੀ ਫਿਰ ਖੁਦ ਮਾਰਿਆ ਗਿਆ ਉਸੀ ਜਾਂਦੀ ਔਲਾਦ ਕੋਈ ਨਹੀਂ ਇਸ ਜੁਮਲੇ 'ਤੇ ਜੋਲੀ ਫੈਲਾਬਾ ਮੈਂ ਰਬਾਬ ਤੋਂ ਔਲਾਦ ਮੰਗ ਲਵੇਂ ਯਕੀਨਨ ਜਦੋਂ ਪੁੱਤਰ ਦਾ ਜ਼ਿਕਰ ਹੋਵੇ ਪਰਦੇ ਚਾਬਾਂ ਦੀਏ ਕਸਰਲ ਕੈਮਾ ਲਿਆ ਅਸਗਰ ਦੀ ਸ਼ਾਮ ਤੋਂ ਲਿਆ ਕੇ ਹੈਰਾਨ ਖੜੇ ਰਹੇ ਬਾਈ ਵਧਾ ਕੇ ਤੇ ਮੈਂ ਅੱਲਾ ਮਾਫ਼ ਕਰੇ ਮੈਂ ਤਾਂ ਜੰਗ ਸਮਝੀਏ ਜੰਗ ਨਹੀਂ ਮੈਂ ਸ਼ਰੀਫ ਨੂੰ ਲੁੱਟ ਪਾਏ ਗਈ ਇਹ ਸੰਨ ਦੇ ਬੱਚੇ ਤਾਂ ਮਾਂ ਦੀ ਝੋਲੀ ਹੈ ਛੋਟੇ ਨੇ ਤਾਂ ਬੋਲੀ ਨਹੀਂ ਬੋਲੇਂਦਾ ਇਹ ਤਾਂ ਮਾਂ ਕੁਮਾਂ ਫਿਰ ਰੋਕੇ ਅੱਛਾ ਇੱਕ ਗੱਲ ਜ਼ਹਿਨ ਵਿੱਚ ਰੱਖ ਕੇ ਬਵਾਏ ਸਜਾਦ ਰਕੂ ਵਿੱਚ ਬਾਕਰ ਦੇ ਗੱਲ ਵਿੱਚ ਰੱਸੀ ਬਾਕਰ ਉਲ ਅਲੂਮ ਮੰਜ਼ਰ ਦੇਦਾ ਖੜਾ ਜਿਹੜਾ ਮੈਂ ਤੁਹਾਡੇ ਜ਼ਹਿਨ ਵਿੱਚ ਪੁੱਛਾਂਣਾ ਕਹਿੰਦਾ ਢੇਰ ਪਿਆਰਾ ਸੱਜਣ ਤੁਰ ਵਜੇ ਜਿਹਦੇ ਤੂੰ ਨਿਭਦੀ ਨਾ ਹੋਵੇ ਕਿਹੜਾ ਘਰ ਹੈ ਬਾਈ ਅਬੂਦਰ ਜਿਹੜਾ ਮੌਤ ਤੋਂ ਦੂਰ ਹੋਵੇ ਕੋਈ ਢੇਰ ਪਿਆਰਾ ਸੱਜਣ ਤੁਰ ਵਜੇ ਨਾ ਜਿਹਦੇ ਤੂੰ ਨਿਭਦੀ ਨਾ ਹੋਵੇ ਅੱਖਾਂ ਖੁਸ਼ਕ ਹੋ ਜਾਂਦੀਆਂ ਵਹਿਣੇ ਨਿਕਲਦੇ ਬੰਦਾ ਤੁਰ ਤੁਰ ਕੇ ਆਪਣਾ ਨੁਕਸਾਨ ਦੇਖਦਾ ਇਸ ਕੈਫੀਅਤ ਵਾਲਾ ਤੱਦਾਂ ਰੋਂਦਾ ਹੈ ਜਦੋਂ ਉੱਤੋਂ ਆਇਆ ਸੱਜਣ ਢਾਹ ਮਾਰੇ ਬਾਕਰ ਮੌਲਾ ਖਾਮੋਸ਼ ਹੋ ਕੇ ਦੇਦੇ ਖੜੇ ਅੱਖਾਂ ਬਾਕਰ ਮੌਲਾ ਦੀਆਂ ਖੁਸ਼ਕਿਨ ਅਸਗਰ ਦੀ ਸ਼ਾਮ ਤਲੇ ਬਾਈ ਮੈਂ ਦਾ ਕਿਆ ਦੇ ਉਹ ਬੋਲੀ ਨਾ ਬੋਲੇਂਦਾ ਤੇਰਾ ਕਿਹੜਾ ਜੁਰਮ ਅਸਗਰ ਆਦਾ ਜੇ ਸੱਚ ਪੁੱਛਦਾ ਹੈ 9 ਲੱਖ ਤੋਂ ਪਾਣੀ ਮੰਗਿਆ ਮੁਸਲਮਾਨਾਂ ਉਹ ਤੀਰ ਮਾਰ ਰਹੇ ਜਿਹੜਾ ਜੰਗਾਂ 'ਚ ਘੋੜਿਆਂ 'ਤੇ ਇਸਤੇਮਾਲ ਹੁੰਦਾ ਅਸਗਰ ਬੋਲਾ ਇਹਦੀ ਢਾਹ ਨਿਕਲੀ ਬਾਈ ਜਾਨ ਉਜ਼ੈਰ ਦੀ ਢਾਹ ਨਿਕਲੀ ਬਾਕਰ ਮੌਲਾ ਦੀ ਢਾਹ ਨਿਕਲ ਗਈ ਹੈ ਬੰਦਾ ਜਿਹੜੇ ਮਾਤਮੀ ਮੰਜਲਾ ਸਚਾਏ ਬੈਠੇ ਹੋ ਬਾਕਰ ਦਾ ਢਾਹ ਮਾਰਨਾ ਸਜਾ ਦਵੈਣਾ ਉੱਚਾ ਨਰੋ ਸਜਲਾਲ ਮਾਵਾਂ ਕਹਿ ਜਿਹੜਾ ਬੰਦਾ ਗਰਮੀ ਜਣਾਈ ਬੈਠਾ ਹੁੰਦੀ ਆਪਣੀ ਮਰਜ਼ੀ ਜਾਂਦਾ ਕੋਈ ਤਾਂ ਦੇਲੇ ਮਾਤਮ ਵਾਸਤੇ ਮਜਲਾ ਸਜਾਏ ਕਸਰ ਕੈਮ ਪਾਏ ਕਿ ਮਿੱਟੀ ਤੇ ਰੋਣ ਵਾਲੇ ਅਦਾਦਾਰ ਇਵੇਂ ਪੰਡਰਾਨਾ ਜਿਵੇਂ ਜੋ ਪੁੱਤਰ ਨੂੰ ਰੋਕਣ ਵਾਸਤੇ ਆਕਰ ਸਜਾਦ ਬੋਲੇ ਸਜਾਦ ਦਾ ਲਹਿਜਾ ਨਾ ਇੱਕ ਤੀਰਾ ਜਿਹੜਾ ਕਮਾਨ ਚੋਂ ਨਿਕਲ ਗਿਆ ਉਜ਼ੈਰ ਦੇ ਕੰਨਾਂ 'ਤੇ ਆਏ ਇਵੇਂ ਆਏ ਜਿਵੇਂ ਝੇਕ ਦੇ ਪਾਣੀ ਆਉਂਦਾ ਹੈ ਕਦਮਾਂ 'ਤੇ ਹੱਥ ਲਾ ਕੇ ਆਦੇ ਕੈਦੀ ਅਰਬੀ ਲਹਿਜਾ ਤੇਰੇ ਚਿਹਰੇ ਤੇ ਦੂੜੇ ਮੈਂ ਪਹਿਚਾਣ ਨਹੀਂ ਸਕਿਆ ਨਰਾਨੋਂ ਤਾਰੋ ਕਰਾ ਆਜ਼ਾਦ ਕੌਣ ਸਰਗੋ ਦਿਆਲੇ ਔਲਾਦ ਨਾਮ ਆਏ ਰੱਤ ਵੱਧ ਗਈ ਪਰ ਮੈਨੇ ਜਦੋਂ ਕੋਈ ਸ਼ਰੀਫ ਉੱਜੜ ਵੰਜੇ ਉਹਦੇ ਕੋਲੋਂ ਰਾਤ ਨਹੀਂ ਪੁੱਛੀ ਆਦੇ ਕੈਦੀ ਕਦਾਈ ਰਾਤ ਨਾ ਪੁੱਛਾਂ ਮੈਂ ਅੱਗੇ ਹੀ ਬਾਜ਼ਾਰ ਛਾਨਾ ਇੱਥੋਂ ਕੈਦੀ ਗੁਜ਼ਰਦੇ ਹਨ ਲੇਕਿਨ ਮਜਬੂਰ ਹੋ ਕੇ ਰਾਤ ਪੁੱਛੀਏ ਪਹਿਲਾਂ ਕੈਦੀਏ ਜਿਹੜਾ ਰਾਤ ਵਧਾ ਰੋਣਾ ਆਦੇ ਕੈਦੀ ਰਾਤ ਦੱਸ ਨਾ ਦੱਸ ਅੱਲਾ ਦੇ ਨਾਂ ਤੇ ਤਾਰੋ ਤਾਕਤ ਬਾਜ਼ਾਰ ਖਾ ਗਏ ਮੈਂ ਇਸ਼ਾਰਾ ਦੇਣਾ ਜੇ ਵਾਕੇ ਪੋਸੇ ਤੈਨੂੰ ਸਮਝ ਆਵੇ ਸੀ ਹੁਣ ਜਿਤਨੇ ਸੈਯਦ ਆਏ ਬੈਠੇ ਮੈਂ ਕੁਮਾਫੀ ਰਿਵਾਏ ਆਦੇ ਕੈਦੀ ਮਹੱਲਾ ਕਿਹੜਾ ਹੀ ਸੈਯਦ ਦੀ ਆਵਾਜ਼ ਆਉਂਦੀ ਹੈ ਨਰਵਾ ਜਦ ਮੁਹੰਮਦ ਦੇ ਰੋਵੇ ਦੀ ਛਾਂ ਢਲਦੀ ਹੈ ਮੈਨੇ ਵਿਹੜੇ ਚ ਸ਼ਰਮ ਨਾ ਕਰ ਤੇਰੇ ਮਜ਼ਾ ਵਿੱਚ ਵਹਿਣ ਇਬਾਦਤ
ਮੈਂ ਹਜ਼ਾਰ ਮੇਰੀ ਅੱਖਾਂ ਦਾ ਯਕੀਨ ਹੋ ਗਿਆ ਜੋ ਮਹੱਲੇ ਬਣੀ ਹਾਸ਼ਮ ਦੇ ਰਹਿਣ ਵਾਲਾ ਕਹਿੰਦੀ ਉਹ ਮਹੱਲੇ ਨਾਲ ਮੇਰਾ ਗੁੰਮਦਾ ਸੰਗ ਹੈ ਉੱਥੇ ਮੇਰਾ ਇੱਕ ਪੀਰ ਆਉਂਦਾ ਹੈ ਜਿਹਦਾ ਨਾਂ ਹੁਸੈਨ ਹੈ ਹੁਸੈਨ ਨੂੰ ਜਾਣਦਾ ਹੈ ਸੈਯਦਾ ਦਾ ਜਿਵੇਂ ਮੈਂ ਜਾਣਦਾ ਇੰਝ ਕੋਈ ਨਹੀਂ ਜਾਣਦਾ ਆਦੇ ਜਾਣਦਾ ਉਸ ਮੇਰੇ ਪੀਰ ਦਾ ਇੱਕ ਵੱਡਾ ਪੋਤਰਾ ਜਿਹਦਾ ਨਾਂ ਸਜਾਦ ਆਈ ਸਰਗੋ ਦੇ ਆਲਿਓ ਉਹ ਜੁਮਲੇ ਜਿਨ੍ਹਾਂ ਤੇ ਮੈਂ ਜਲਸਾ ਮੁਕਵੈਂਦੀਆਂ ਜਿੱਦਾਂ ਸਜਾ ਤੋਂ ਸਜਾ ਦਾ ਪੁੱਛਿਆ ਸੈਯਦ ਔਖੇ ਹੱਥ ਕਰੀ ਵਾਲੇ ਚਾਲ ਪਰ ਮੈਂ ਦਿਨ ਮੈਂ ਦੁਆ ਮੰਗਦਾ ਤੂੰ ਅਮੀਨ ਆਖ ਇਮਾਮ ਦੀ ਆਵਾਜ਼ ਆਉਂਦੀ ਹੈ ਮੰਗ ਦੁਆ ਸ਼ਾਲਾ ਹੁਸੈਨ ਦਾ ਸਜਾਦ ਮਰਵਾਲੇ ਆਦੇ ਕੈਦੀ ਨਾ ਹੋਵੇ ਆ ਤੇਰੀ ਕਣ ਤੇ ਤਾਲੀਆਂ ਲੈ ਮਾਰਾ ਸੈਯਦ ਆਦੇ ਬਾਕਰ ਲਾ ਅੱਗੇ ਬਾਜ਼ਾਰ ਚਲੇ ਸ਼ਰਮ ਨਾ ਕਰ ਤੇਰੇ ਤੇ ਹੁਸੈਨ ਦੀ ਮਾਰਾ ਦਿਓ ਹੱਥ ਨਾ ਬੰਨੋ ਮੇਰੀ ਨੌਕਰੀ ਹੈ ਮੈਂ ਸਾਹਿਬ ਦਾ ਪਿੰਡਾਂ ਉਹ ਕਿਹੜੀ ਅੱਖ ਜਿਹੜੀ ਅਲੀ ਦੀ ਧੀ ਦਾ ਬਾਜ਼ਾਰ ਸੁਣ ਕੇ ਹੁਣ ਤਾਈਂ ਵਜ਼ੂ ਨਹੀਂ ਕੀਤਾ ਮੈਂ ਦਿਸ਼ਾ ਦੀ ਆਦੇ ਕਹਿੰਦੀ ਮੈਂ ਜ਼ੁਲਮ ਨਹੀਂ ਕਰੇਂਦਾ ਸੈਯਦ ਆਦੇ ਹੁਣੇ ਤਾਂ ਖਾਈ ਆਦੇ ਕਹਿੰਦੀ ਮੇਰੀ ਬਹੁ ਵੱਡੀ ਮਜਬੂਰੀ ਹੈ ਮੇਰੇ ਘਰੋਂ ਨਹੀਂ ਅਲੀ ਦੀ ਧੀ ਦੀ ਕਨੀਦ ਜਦੋਂ ਮੈਂ ਸ਼ਾਦੀ ਕੀਤੀ ਆਈ ਬੀਬੀ ਜ਼ੈਨਬ ਸਖਤੀ ਨਾਲ ਮਨਾ ਕੀਤਾ ਕੋਈ ਕੈਦੀ ਬਦਾਮਰੇ ਚਾਵੇ ਹਰ ਕੋਈ ਝਿੜਕ ਦੇਵੇ ਤੈਂ ਝਿੜਕ ਨਹੀਂ ਦੇਵਣੀ ਕੈਦੀ ਤੇ ਡਲੇ ਜਾ ਸੱਚਾ ਹਰ ਗੱਲ ਸੱਚੀ ਆ ਆਖਰੀ ਗੱਲ ਦਾ ਜਵਾਬ ਦੇ ਮੇਰੇ ਪੀਰ ਦਾ ਇੱਕ ਪੋਤਰਾ ਜਿਹਦਾ ਨਾਂ ਅਲੀ ਅਕਬਰ ਆਈ ਮੇਰੇ ਪੀਰ ਵਾਅਦਾ ਕੀਤਾ ਜਦੋਂ ਅਕਬਰ ਜਵਾਨ ਹੋ ਸੀ ਮੈਂ ਪੁੱਤਰ ਨੂੰ ਸਿਹਰੇ ਪੈਸਾ ਅਕਬਰ ਦੀ ਬਰਾਤ ਤੇਰੇ ਘਰ ਲਾਇਆ ਸੰਬੋਲ ਅਕਬਰ ਸਿਹਰੇ ਪਾਰ ਸੈਯਦ ਦੀ ਆਵਾਜ਼ ਦੀ ਨਰਵਾਈ ਕਹਿ ਛਿਜਰੀ ਆਈ ਦਾ ਮੁਹਰਮਾ ਫਜਰ ਦਾ ਟਾਈਮ ਅਕਬਰ ਦੇ ਸੀਨੇ ਚ ਸਾਂਗ ਵੱਜ ਗਈ ਆਏ ਇਹਦਾ ਮਤਲਬ ਤੂੰ ਬਰਾਤ ਦੇ ਨਾਂ ਲਾਵਿਆ ਤੈਨੂੰ ਘਰ ਲੈ ਵੈਨਾ ਤੇਰੇ ਜ਼ੇਵਰ ਲਹਿਣਾ ਤੈਨੂੰ ਵਤਨ ਪੁਜੈਨਾ ਜਿਤਨੇ ਮੌਲਾ ਦੇ ਦਾ ਕਿਰਾਏ ਬੈਠੇ ਮੇਰੇ ਸੀਨੀਅਰ ਬਜ਼ੁਰਗ ਮੇਰੇ ਹੱਕ ਹੀ ਦੁਆ ਕਰਾਏ ਆਦੇ ਮੈਂ ਕੈਦੀਆਂ ਨੂੰ ਘਰ ਲੈ ਵੰਡਣਾ ਹੈ ਮੈਂ ਤੇਰੇ ਜ਼ੇਵਰ ਲਹਿਣਾ ਤੂੰ ਕੈਦੀ ਕਹਿੰਦਾ ਸੈਯਦਾ ਦੇ ਅੱਲਾ ਦੇ ਅਮਰ ਦਾ ਆਦੇ ਕਹਿੰਦੇ ਕੁਲ ਚਾਬੀਆਂ ਮੈਂ ਤੇਰੇ ਤੋਕ ਲਹਿਣਾ ਹਲਕਾ ਮੈਂ ਬਹਿ ਕੇ ਰੋਵਣ ਵਾਲੇ ਇਮਾਮ ਇਸ਼ਾਰਾ ਦਿੱਤਾ ਜਿਹੜਾ ਸਿਪਾਹੀ ਹੱਸਦਾ ਆਉਂਦਾ ਹੈ ਜਿਤਨੇ ਸੈਯਦ ਆਏ ਬੈਠੇ ਮੈਂ ਬਹਾਨੀ ਦਬਾਉਲਾ ਸਿਪਾਹੀ ਕੋਲੋਂ ਆਇਆ ਦੇ ਚਾਬੀਆਂ ਦੇ ਮੈਂ ਕਹਿਦੀ ਘਰ ਲੈ ਵੈਨਾ ਹਰਾਮੀ ਦੁਸ਼ਮਣ ਆਈ ਤਾਂ ਨਾ ਦੇ ਕਿਆ ਦੇ ਉਜ਼ੈਰੇ ਕੋਈ ਆਮ ਕਹਿਦੀ ਇਹਨੂੰ ਪਹਿਲੇ ਜ਼ਮਾਨਤ ਦੇ ਆਦੇ ਮੂੰਹ ਮੰਗੀ ਜ਼ਮਾਨਤ ਦੇ ਨਾ ਦੇ ਵਨ 4000 ਦਿਨਾਰ ਲਾਇਆ ਉਹ ਜਵਾਨੋ ਮੁਹੰਮਦ ਦੀ ਰਕਮ ਆਈ ਮਾਮਾ ਗੱਲ ਚ ਆਇਆ ਆਪਣੇ ਘਰ ਵਾਲੇ ਪਾਸੇ ਦੌੜੇ ਵੇਰੇ ਚ ਆਇਆ ਹਾਲਤ ਕਿਹੜੀ ਹੈ ਸ਼ਰੀਨੇ ਦਾਦਾਈਆਂ ਨਾਲ ਅਕਬਰ ਦੀ ਬਰਾਤ ਵਾਸਤੇ ਨਵੀਆਂ ਨਵੀਆਂ ਕਲੀਨਾ ਵਧੀ ਵੀ ਸੈਂਦੀ ਏ ਮਸਲਦਾਂ ਵਧੀ ਲੈਂਦੀ ਏ ਇੱਕ ਮਸਲਦ ਬਣਾਈ ਏ ਆਦੀ ਇੱਥੇ ਹੁਸੈਨ ਬਹਿਣਾ ਹੈ ਇੱਥੇ ਵਫਾ ਦੇ ਕੁਰਾਨ ਗਾਲੀ ਬਹਿਣਾ ਹੈ ਇੱਥੇ ਮੇਰੇ ਪੀਰ ਸਜਾਦ ਬਹਿਣਾ ਹੈ ਇੱਥੇ 5 ਸਾਲ ਦੇ ਬਾਕਰ ਹੁਸੈਨ ਦੀ ਮਾਂ ਪਹਿਲੇ ਤੇਰਾ ਵੀ ਹੋਵੇ ਜਦੋਂ ਸ਼ਰਮ ਆਵੇ ਹੁੰਦਾ ਆਪਣਾ ਮੁਕੰਦਰ ਜਿਹੜੇ ਮਾਤਮੀ ਮਜਲ ਅਸੀਂ ਚਾਹੇ ਬੈਠੇ ਹੋ ਭਾਈ ਜਾਨ ਕਮਰੇ ਸਜੈਨ ਦੀ ਆਈਏ ਇਹ ਕਮਰਾ ਜਿਹਦੇ ਚਾਹੋ ਕੇ ਸੇਜ ਬਣਾਈਏ ਤਾਈਆਂ ਖੜੀਆਂ ਦੀਆਂ ਕਹਿੰਦੀ ਸ਼ੇਜ ਪਈ ਬਣੇ ਨੀ ਆਦੀ ਤੁਹਾਨੂੰ ਕਿਹੜਾ ਪਤਾ ਇੱਥੇ ਅਕਬਰ ਤੇ ਨਾਲ ਅਕਬਰ ਦੀ ਬਣਨੀ ਬਹਿਣਾ ਹੈ ਹੁਣ ਜਿਤਨੇ ਸੈਯਦ ਆਏ ਬੈਠੇ ਹੋ ਇਹ ਕਮਰਾ ਜਿਹਦੇ ਸਾਹਮਣੇ ਕਾਲੇ ਰੰਗ ਦਾ ਪਰਦਾ ਲਾਇਆ ਹੈ ਤਾਈਆਂ ਪਈਆਂ ਦੀਆਂ ਆਪਣਾ ਘਰ ਪਰਦੇ ਦੀ ਕਿਹੜੀ ਲੋੜ ਹੈ ਆਦੀ ਉਸ ਬੀਬੀ ਬਾਣਾ ਹੈ ਜਿਹਦਾ ਸੂਰਜ ਹਯਾ ਕੀਤਾ ਸੂਰਜ ਹਯਾ ਦਾ ਲੱਭਦਾ ਹੈ ਯਾ ਉਜ਼ੈਰ ਮਾਤਮ ਕੀਤਾ ਹੈ ਆਦੇ ਕਲੀਨਾ ਨਵੀਂ ਛਾ ਉਹ ਮੈਂ ਕਹਿਦੀ ਵੇਖਾਇਆ ਜਿਹੜਾ ਰਾਤ ਵਦਾ ਰੋਂਦਾ ਹੈ ਯਾਰ ਥੋੜਾ ਆਵਾਜ਼ ਦੇ ਆਵਾਜ਼ ਫੁੱਟੀ ਨਾ ਕਿਉਂ ਹੁਸੈਨ ਦੀ ਮਾਂ ਤਰੇ ਤਰਾ ਦੀ ਹੋਵੇ ਜਿਤਨੇ ਬੰਦੇ ਵਹਿਣ ਕਰਕੇ ਬੈਠੇ ਰਹਿੰਦੇ ਹੋ ਭਾਈ ਜਾਨ ਰਕਮ ਅਦਾ ਹੋ ਗਈ ਸੱਜਾ ਤੇ ਜ਼ੇਵਰ ਲਹਿ ਗਏ ਅਲੀ ਦੀ ਧੀ ਦਾ ਵਾਅਦਾ ਮੁਕੰਮਲ ਹੋਇਆ ਸਰਗੋ ਦੇ ਆਲੇ ਉਹ ਖੁਸ਼ ਕਿਸਮਤ ਆਈ ਸ਼ਰੀਨ ਜੈ ਬੂਏ ਤੇ ਰੋਕ ਕੇ ਸੈਨ ਦਾ ਇਸਤਕਬਾਲ ਕੀਤਾ ਹੈ ਅਲੀ ਦੀ ਧੀ ਦਾ ਪਹਿਲਾ ਕਦਮ ਇਹਦੇ ਵਿਹੜੇ 'ਚ ਆਇਆ ਹੈ ਚਿਹਰੇ ਤੇ ਧੂੜ ਆਈ ਪਹਿਚਾਣ ਨਹੀਂ ਸਕੀ
ਦੀ ਆ, ਇਹਦੇ ਮੂੰਹ ਵਿੱਚ ਨਿਕਲਦੀ ਹੈ ਕਹਿ ਦੇਣ ਆ ਕਾਲੀਨ ਤੇ ਬਾਏ। ਬੀਬੀ ਆਦੀ ਹੈ ਮੈਨੂੰ ਹਰ ਕੋਈ ਕਹਿ ਦੇਣਾ, ਆਖੇ ਤੂੰ ਮੈਨੂੰ ਕਹਿ ਦੇਣ ਲਾਗ, ਜਦਾ ਮੈਂ ਵਸਦੀ ਆਏ ਮੈਂ ਤੈਨੂੰ ਕੁਰਾਨ ਕਰ ਮਾਤਮ ਤੇਰੇ ਮਤਲਬ ਵਿੱਚ ਮਾਤਮ ਜਾਏ। ਬੀਬੀ ਆਦੀ ਹੈ ਤੈਨੂੰ ਕੁਰਾਨ ਪੜ੍ਹਾਉਂਦੀ ਰਹੀਆਂ, ਆਦੀ ਹੈ ਕਹਿ ਦੇਣ ਮੈਨੂੰ ਕੁਰਾਨ ਅਲੀ ਦੀ ਧੀ ਪੜ੍ਹਾਇਆ ਹੈ। ਅਲੀ ਦੀ ਧੀ ਆਦੀ ਹੈ ਕੋਈ ਮਹਿਮਾਨ ਆਵੇ ਉਹਨੂੰ ਖਾਣਾ ਦੇਵੇ, ਉਹਨੂੰ ਠੰਡਾ ਪਾਣੀ ਦੇਵੇ, ਕਹਿ ਦੇਣ ਤੂੰ ਮੇਰੇ ਘਰ ਮਹਿਮਾਨ ਹੈ। ਮਿਰਾਜ ਬੋਲ ਤੇਰੀ ਕਿਹੜੀ ਖਿਦਮਤ ਕਰਾਂ, ਕਸਰਲ ਕੈਮੇ ਚ ਬਹਿ ਕੇ ਮਾਤਮ ਕਰਨ ਵਾਲੇ ਅਜ਼ਾਦਾਰ, ਮੈਂ ਭੈਣਾਂ ਦੇ ਪਰਦੇ ਕੁਰਬਾਨ ਕਰਾਂ। ਅਲੀ ਦੀ ਧੀ ਆਦੀ ਹੈ ਮੈਨੂੰ ਖਾਣਾ ਨਾ ਦੇ, ਠੰਡਾ ਪਾਣੀ ਨਾ ਦੇ, ਜੇ ਫੜ ਸਕਦੀ ਹਾਂ ਆਪਣੇ ਘਰ ਮੈਨੂੰ ਇੱਕ ਵੇਣ ਦੀ ਇਜਾਜ਼ਤ ਦੇ। ਆਦੀ ਹੈ ਕਹਿ ਦੇਣ ਖੁਸ਼ੀ ਵਾਲੇ ਘਰ ਵੇਣ ਬਸ ਸਮਣੀ ਮਾਤਮ ਕਰ ਤੇਰੇ ਮਤਲਬ ਵਿੱਚ ਮਾਤਮ। ਹੁਸੈਨ ਦੀ ਮਾਤ ਨੇ ਤੇ ਰਾਜ਼ੀ ਹੋਵੇ, ਇਹਦੇ ਹੱਥ ਲੱਭ ਲਓ। ਯਾਰ ਮਰ ਕੇ ਨਹੀਂ ਵੰਡਣਾ ਭਾਵੇਂ ਜਿੰਨੀ ਗਰਮੀ ਹੈ, ਮੇਰੀ ਸੈਨ ਸਰ ਦੀਵਾਰ ਖੋਲੇ ਪਹਿਲਾ ਪਹਿਲਾ ਵੈਲ ਕੀਤਾ ਆਦੀ ਆਇਓ ਮੈਨਾ ਹੁਸੈਨ। ਹੌਸਲੇ ਨਾਲ ਹੌਸਲੇ ਨਾਲ ਜਿਤਨੇ ਜਵਾਨ ਮਾਤਮ ਪੇ ਕਰਦੇ ਹੋ, ਅਲੀ ਦੀਦੀ ਮਿੱਟੀ ਤੇ ਬੈਠੀ, ਜ਼ੈਨਬ ਮਿੱਟੀ ਤੇ ਬਹਿ ਗਈ, ਸ਼ਰੀਰ ਕੁਰਸੀ ਤੇ ਬੈਠੀ ਹੈ, ਮੇਰੀ ਸੇਰ ਸਰ ਦੇ ਵਾਲ ਖੋਲੇ ਪਹਿਲਾ ਪਹਿਲਾ ਵੈਲ ਕੀਤਾ ਜੀ ਆਇਓ ਮੇਰਾ ਹੁਸੈਨ ਵੀਰ। ਅੱਜ ਇਹ ਕਹਿ ਦਿਨ ਕਲਮਾ ਸੁਣਦੀ ਆਮਦ ਲੱਗਦੀ ਹੈ, ਆਦੀ ਹੈ ਕਹਿ ਦੇਣ ਅੱਲਾ ਦਾ ਨਾਮ ਫਿਰਾ ਦੇ ਮੈਂ ਫਿਰਾਵਾਂ ਦਾ ਨਾਮ ਚਾ ਬਿਸਮ ਕਾ ਚਾ ਜੀ ਬੀਬੀ ਆਦੀ ਹੈ ਗਾਦੀ ਦਾ ਵੀਰ, ਅਨਫੀਆ ਦਾ ਵੀਰ ਆਇਓ ਹਸਨ ਦਾ ਵੀਰ। ਮਾਤਮ ਕਰਦੇ ਨੇ ਮਜ਼ਾ ਵਿੱਚ ਮਾਤਮ ਜਾਏ ਭਾਈ, ਜਿਤਨੇ ਮਾਤਮ ਕਰਕੇ ਸਜਾਰ ਰੋਂਦੇ ਪਏ ਹੋ ਅਕਬਰ ਦਾ ਬਾਬਾ ਅਸਗਰ ਦਾ ਬਾਬਾ ਜਿਹੜੇ ਮਾਤਮੀ ਮਾਤਮੀ ਦੇ ਹੱਥ ਨਾਲ ਗਿਣਸੋ ਮਾਂ ਪਿਓ ਕੋ ਨਸੀਬ ਹੌਸਲੇ ਨਾਲ। ਯਾਰ ਮਰ ਕਹਿ ਨਹੀਂ ਮੰਨਣਾ, ਜਿਤਨੀਆਂ ਮੇਰੀਆਂ ਪਰਦੇ ਚ ਮਾਵਾਂ ਭੈਣਾਂ ਸੀ ਆਜ਼ਾਦੀਆਂ ਮੌਜੂਦ ਹਨ, ਹੁਣ ਤੁਹਾਡੇ ਹਿੱਸੇ ਦਾ ਵੈਣ ਆਦੀ ਕਹਿ ਦੇਣ ਅੱਲਾ ਦਾ ਨਾਇ ਤੂੰ ਐਣ ਕਰੇ ਨੀ ਮੈਨੂੰ ਹੋਰ ਪਾਉਂਦੇ ਮੇਰਾ ਦਿਲ ਆ ਦੇ ਮੈਂ ਤੇਰੇ ਗੱਲ ਚ ਬਾਹੀ ਪਾਵਾਂ, ਨਾਰਾਜ਼ ਨਾ ਹੋਵੇ ਬਿਰਾ ਦੀਆਂ ਧੀਆਂ ਦਾ ਰਾਜਾ ਬੀਬੀਆਂ ਦੀਆਂ ਲੁੱਟੀ ਕੁਬਰਾ ਦਾ ਬਾਬਾ ਰੱਖਦਾ ਹੈ। ਆਦੀ ਕਹਿ ਦੇਣ ਨਾਰਾਜ਼ ਨਾ ਹੋਵੇ ਹੁਣ ਆਪਣਾ ਨਾਂ ਚਾ ਬੀਬੀ ਆਦੀ ਜੇ ਮੈਂ ਨਾਂ ਸੁਣਨਾ ਹੀ ਵੱਧ ਕੁਰਸੀ ਛੋ ਸ਼ਰੀਰ ਕੁਰਸੀ ਛੋੜੀ ਬੀਬੀ ਆਦੀ ਵਾਲ ਖੋਲ ਸ਼ਰੀਰ ਵਾਲ ਖੋਲ ਬੀਬੀ ਆਦੀ ਮੇਰੇ ਗੱਲ ਚ ਬਾਹੀ ਪਾ ਉਹ ਜਵਾਨ ਲਓ ਕਲੀਰ ਦੀ ਬਾਈ ਸੈਨ ਦੇ ਗੱਲ ਚ ਆਇਆ ਬੀਬੀ ਆਦੀ ਲੁੱਟੀ ਜ਼ੈਨਬ ਦਾ ਵੀਰ ਕੁਰਾਨ ਚੱਕਰ ਲਾਇਆ ਆ ਕੇ ਕਦਮਾਂ ਚੜਾ
ਤੋਂ ਜ਼ੈਨਬ ਹੈ ਲੇਕਿਨ ਉਹ ਫਿਰਾ ਕੇ ਲਗੀ ਆਈ ਕਹਿੰਦੇ ਚੋਲੇ ਤੇਰੀ ਮਾਂ ਸੀ ਤੇ ਆਏ ਬੀਬੀ ਆਦੀ ਹੈ ਮੈਂ ਤੇ ਮੁੱਕ ਗਏ ਮਾਂ ਸੱਜਾਦ ਨਾਲ ਕੀਤੀ ਹੈ ਹੁਣ ਜਿਹੜੇ ਮਾਤਮੀ ਮਾਤਮ ਪੇ ਕਰਦੇ ਹੋ ਆਦੀ ਸੱਜਾਦ ਤੂੰ ਤਾਂ ਜਵਾਨ ਹਾਵੇ ਅੱਜ 90 ਸਾਲ ਦਾ ਬੁੱਢਾ ਲੱਗਦਾ ਹੈ ਸੈਯਦਾ ਤੇ ਡਿੱਠੀ ਮਾਂ ਤੁਰਦੀ ਉਹ ਬੇਗੈਰ ਤਾਂ ਵਿੱਚ ਮੈਂ ਅੱਖੀਆਂ ਸ਼ਰੀਫ ਰੱਖੋ ਮੈਂ ਵਜੋ ਮੈਂ ਵਜੋ ਲਿਸਾਨੁਲ ਜ਼ਾਕਰੀਨ ਬਹਿਰਲ ਮਸਾਹਿਬ ਜੁਨਾਬ ਖੁਰਸ਼ੀਦ ਅਬਾਸ ਪਾਹੌੜ ਇਹ ਪਰਸਨ ਇਹਨਾਂ ਤੋਂ ਬਾਅਦ ਸੈਯਦਜ਼ਾਦਾ ਸੈਯਦ ਗਯੂਰ ਸਾਬਿਰ ਬੇਲ ਔਰ ਮਜ਼ਰ ਹੁਸੈਨ ਸ਼ਿਰਾਜ਼ੀ ਸਾਹਿਬ ਔਰ ਤਸ਼ਰੀਫ ਫਰਮਾਨ ਸਾਦਿਕ ਸ਼ਿਰਾਜ਼ੀ ਉਹਨਾਂ ਤੋਂ ਬਾਅਦ ਲਿਆਕਤ ਹੁਸੈਨ ਸੰਬੰਧਵਾਨਾ ਜੁਨਾਬ ਗੁਲਾਮ ਅਬਾਸ ਫਰੀਦ ਕਾਇਮਦਪੁਰ ਸਿਆਲ ਸੈਯਦ ਸ਼ਿਫਕਤ ਸ਼ਾਹ ਚਾੜਨਾ ਸਾਦਾਤ ਸੈਯਦ